वाहेगुरु जी का खालसा वाहे फतेह। अज बंदी छोड़ दिवस के उत्ते लंगर की सेवा हुई है। सब लंगर जो है पकाया जा रहा है। साड़ी बीविया साढ़े वीर इन्होंने कुमकुमा के सेवा की है। एक है काका साडा पूड़िया तलदा पिया है। एक साडा है वीर जो है जू का स्मार्ट हैंडसम इंसान आलू की सब्जी बना रहा है। एक है बना रहा है एक होर बच्चा साडा पूड़िया का प्रसाद हैगा है। और एक वीर जी है गए ने एक है साडे सेवादार जी एक है रूबी। अच्छा उस तो बाद संगता जो है लंगर तैयार हो गया। बीबी साडा वाहेगुरु जी आज लंगर में क्या क्या है। वाहे खालसा वाहे फतेह। आज के है किस उपलब्ध लंगर बनया है। लंगर अपना कड़ा प्रसाद है पूड़ी है छोले है। अच्छा आप जी कितने देर तू लंगर की सेवा कर रहे हो। 7 बजे। 7 बजे तो तू सेवा तुसी क्यों करते हो। मेरी तरफ को भी लंगर आ जाएगा। नहीं नहीं वो नहीं सेवा क्यों करते हो। घंटों घंटों खड़े रहते हो तुसी बैठ के अंदर कीर्तन सुन सकते हो क्यों करते हो। मेरे मन शांति मिलती है। अच्छा जी सैटिस्फैक्शन मिलता है। अच्छा आज दिवाली के पर्व से तुसी की कहना चाहोगे। राम जी वापस आए थी अयोध्या। अच्छा जी उनका बड़ा बड़ा वेलकम है। अच्छा जी सब नु हैप्पी दिवाली। और सिक्की मर्यादा के हिसाब से अलग से दिन है। अपना आ गया है बंदी छोड़ दिवस संगता साड़िया सब लग गया ने लाइन से लंगर जो है। आज की कहना चाहोगे आज की पर्व है। Lots of love to you and the whole Sangat। आज की पर्व है। आज की फेस्टिवल है। बंदी छोड़ दिवस। आज की है के पर्व है। ओम कुमार के संगत आइए लंगर दे देखो कितना रश है। लंगर स्टार्ट हो गया है। संगत आइए ओम कुमार के। हाँ जी आज तुसी की कहना चाहोगे। आज की पर्व हैगा खास। आज की खास पर्व हैगा। वाहेगुरु जी का खालसा वाहेगुरु फतेह। आज केड़ा दिवस हैगा। बंदी छोड़ दिवस जो है की हैगा थोड़ा जा दसो सानू। हर गोबिंद सिंह जी ग्वालियर के किले विच कैद सन ते उन्हां नाल 52 राजे सी। उन्होंने इतना वड्डा चोला बनवाया। उन्होंने कहा कि जितने भी तुसी ले जा सकते हो उत्थों ले जा सकते हो। उन्होंने फिर 19 कलियां वाला एक कुर्ता बनाया 52 ते ओहदे उन्होंने फिर उन्होंने सारे ने उन्हां दा एक एक कली पकड़ के सारे 52 राजे नूं आजाद कराया। अमृतसर साहब विच आए ते उत्थे दीपावली करके उन्होंने आओ भगत कीती। अच्छा ए मतलब ग्वालियर का किले ते केड़े पातशाह जी वो समझ नहीं आया केड़े पातशाह सी केड़े गुरु साहब सी। श्री गुरु हरगोबिंद सिंह जी साहेब। सर हरगोबिंद सिंह आप जी वाहे खालसा वाहे फतेह। हां जी हरगोबिंद सिंह साहब ने 52 गली लेके जो है ठीक है साडे नाल गल करने से बहुत बहुत धन्यवाद। हाँ जी आज कौन सा फेस्टिवल है। दिवाली का फेस्टिवल। दिवाली का वाहेगुरु जी का खालसा वाहेगुरु जी की फतेह। आज केड़ा दिवस असी मना रहे हैं। बंदी छोड़ दिवस मना रहे हैं। बंदी छोड़ दिवस की है।
ਗਵਾਲੀਅਰ ਤੋਂ ਜਿਹੜੇ ਰਾਜੇ ਕੈਦ ਕੀਤੇ ਸੀ ਹਾਂਜੀ ਗਵਾਲੀਅਰ ਦੇ ਕਿਲੇ ਚੋਂ ਰਾਜੇ ਕੈਦ ਹੈਗੇ ਸੀ ਤੇ ਗੁਰੂ ਹਰਗੋਬਿੰਦ ਸਾਹਿਬ ਨੇ ਉਹਨਾਂ ਨੂੰ ਜਾ ਕੇ ਛੁਡਾਇਆ ਸੀ ਬੰਦੀ ਛੋੜ ਫਿਰ ਜਦੋਂ ਹਰਿਮੰਦਰ ਸਾਹਿਬ ਪਹੁੰਚੇ ਤਾਂ ਫਿਰ ਦੀਪਮਾਲਾ ਹੋਈ ਦੀਪਮਾਲਾ ਹੋਈ ਸਾਡੇ ਨਾਲ ਗੱਲ ਕਰਨ ਸੇ ਮਿਹਰਬਾਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਦੇਖੋ ਸਾਡੀ ਸੰਗਤ ਜੋ ਹੈ ਬਹੁਤ ਸਾਰੀ ਲੰਗਰ ਇਸ ਮੈਂ ਆ ਗਈ ਆ ਇਹ ਸਾਡੇ ਗੁਰਦੀਪ ਵੀਰ ਜੀ ਹੈਗੇ ਨੇ ਜੂ ਚ ਰਹਿੰਦੇ ਨੇ ਅੱਜ ਵੀਰ ਜੀ ਅੱਜ ਕੀ ਹੈਗਾ ਤਿਉਹਾਰ ਅਸੀਂ ਕਿਉਂ ਇਕੱਠੇ ਹੋਏ ਜੋੜ ਦਿਵਸ ਗੁਰੂ ਹਰਗੋਬਿੰਦ ਜੀ ਜਹਾਂਗੀਰ ਦੇ ਕੈਦ ਚ ਸੀਗੇ ਗਵਾਲੀਅਰ ਦੇ ਕਿਲੇ ਚ ਉਹ ਅੱਜ ਆਜ਼ਾਦੀ ਆਜ਼ਾਦ ਕਰਕੇ 52 ਰਾਜੇ ਕਸ਼ਮੀਰੀ ਰਾਜਿਆਂ ਨੂੰ ਆਜ਼ਾਦ ਕਰਕੇ ਅੰਮ੍ਰਿਤਸਰ ਪਹੁੰਚੇ ਸੀਗੇ ਬੰਦੀ ਛੋੜ ਦਿਵਸ ਮਨਾ ਰਹੇ ਨੇ ਤੇ ਉਹ ਕਿਸ ਤਰ੍ਹਾਂ ਮਤਲਬ ਕੈਦ ਜਹਾਂਗੀਰ ਦੀ ਕੈਦ ਦੀ ਸੀ ਤੇ ਕਿਸ ਤਰ੍ਹਾਂ ਜੋ ਹੈ ਲੈ ਕੇ ਗਏ ਨੇ ਜਿਲ੍ਹਾ ਰਾਜਿਆਂ ਨੂੰ ਕਿਸ ਤਰ੍ਹਾਂ ਲੈ ਕੇ ਰਾਜਿਆਂ ਨੂੰ ਉਹਨਾਂ ਨੇ ਕਿਹਾ ਰਾਜੇ ਕਹਿੰਦੇ ਸਾਨੂੰ ਵੀ ਆਜ਼ਾਦ ਕਰਕੇ ਅਸੀਂ ਰਹਿੰਦੇ ਨਹੀਂ ਸੜ ਜਾਵਾਂਗੇ ਅੰਦਰ ਹਾਂਜੀ ਫਿਰ ਉਹਨਾਂ ਨੇ ਬੋਲਿਆ ਕਿ ਸਭ ਜਾਣਗੇ ਤਾਂ ਮੈਂ ਜਾਵਾਂਗਾ ਨਹੀਂ ਤਾਂ ਮੈਂ ਨਹੀਂ ਜਾਵਾਂਗਾ ਅੱਛਾ ਜੀ ਤੇ ਉਹਨਾਂ ਨੇ ਕਿਹਾ ਜਹਾਂਗੀਰ ਨੇ ਕਿਹਾ ਤੁਹਾਡਾ ਚੋਲਾ ਫੜ ਕੇ ਜਿੱਤੇ ਨਿਕਲ ਜਾਣਗੇ ਉਤਨੇ ਨੂੰ ਜਾ ਸਕਦੇ ਨੇ ਫਿਰ ਉਹਨਾਂ ਨੇ ਚੋਲਾ ਸਵਾਇਆ 52 ਕਲੀਆਂ ਟੇਲਰ 50 ਲਗਾਈਆਂ 2 ਲਗਾਈਆਂ ਭੁੱਲ ਗਿਆ ਸੀਗਾ ਘੋੜਾ ਪਕਾਇਆ ਘੋੜੇ ਤੇ ਬਹਿ ਕੇ ਦੋਨਾਂ ਨੂੰ ਬੋਲਿਆ ਮੇਰੀ ਬੋਡੀ ਦੀ ਬਾਤ ਪਕੜੋ ਤੇ ਮੈਂ ਦਰਬਾਰ ਆ ਦੀਪਮਾਲਾ ਕੀ ਹੁੰਦੀ ਹੈ ਦਰਬਾਰ ਸਾਹਿਬ ਦੀਪਮਾਲਾ ਹੁੰਦੀ ਦੇਵੀ ਦੇ ਦੀਵੇ ਜਲਾਉਂਦੇ ਨੇ ਹਾਂਜੀ ਦੀਵੇ ਜਲਾਉਂਦੇ ਨੇ ਦੀਵੇ ਅੱਛਾ ਜੋ ਨਿਸ਼ਾਨ ਸਾਹਿਬ ਦੇ ਉੱਤੇ ਦੀਏ ਹੋਰ ਤੁਹਾਡੇ ਮੋਮਬੱਤੀਆਂ ਲਗਾ ਦਿੰਦੇ ਉਹ ਸਿੱਖ ਮਰਿਆਦਾ ਦੇ ਹਿਸਾਬ ਦੇ ਨਾਲ ਹੈ ਕਿ ਨਹੀਂ ਹੈ ਐਕਚੁਅਲੀ ਦੇਖੋ ਉਹ ਵੱਡੇ ਵੱਡੇ ਜਿਹੜੇ ਸਾਡੇ ਹੈਗੇ ਨੇ ਅੰਮ੍ਰਿਤ ਛੱਕ ਕੇ ਜਾਣੀ ਨੇ ਉਹਨਾਂ ਨੂੰ ਪਤਾ ਹੈ ਇਹਦੇ ਬਾਰੇ ਮੈਂ ਕੁਝ ਨਹੀਂ ਕਮੈਂਟ ਕਰ ਸਕਦਾ ਸਾਡੇ ਨਾਲ ਗੱਲ ਕਰਨ ਵਾਸਤੇ ਧੰਨਵਾਦ ਤੁਸੀਂ ਤੋਲੀ ਤੋਹੀ ਮੋਹੀ ਚੈਨਲ ਤੇ ਸੀ ਜੀ ਵਾਹਿ ਖਾਲਸਾ ਵਾਹਿ ਫਤਿਹ ਇਹ ਸਾਧ ਸੰਗਤ ਹੈਗੀ ਸਾਡੀ ਇਹ ਸਵਾਈ ਹੋਈ ਹੈ ਵਾਹਿ ਖਾਲਸਾ ਅੱਜ ਅਸੀਂ ਕਿਉਂ ਇਕੱਠੇ ਹੋਏ ਆ ਅੱਜ ਦੀਵਾਲੀ ਦੀ ਸ਼ੁਭ ਦਿਹਾੜਾ ਹੈ ਔਰ ਬੰਦੀ ਛੋੜ ਦਿਵਸ ਅਸੀਂ ਮਨਾ ਰਹੇ ਹਾਂ ਬੰਦੀ ਛੋੜ ਦਿਵਸ ਹਾਂਜੀ ਬਹੁਤ ਬਹੁਤ ਧੰਨਵਾਦ ਅੱਜ ਅਸੀਂ ਕਿਉਂ ਇਕੱਠੇ ਹੋਏ ਆ ਦੀਵਾਲੀ ਔਰ ਬੰਦੀ ਛੋੜ ਦਿਵਸ ਬੰਦੀ ਛੋੜ ਦਿਵਸ ਵੈਰੀ ਗੁੱਡ ਕੁਮਕੁਮਾ ਕੇ ਸੰਗਤ ਆਈ ਹੈ ਲੰਗਰ ਚ ਬਹੁਤ ਰਸ਼ ਹੈਗਾ ਇੱਕ ਸਾਡੀ ਖੂਬਸੂਰਤ ਭੈਣ ਇੱਧਰ ਆ ਗਈ ਹੈ ਅੱਜ ਅਸੀਂ ਕੀ ਮਨਾ ਰਹੇ ਆ ਅਸੀਂ ਬੰਦੀ ਛੋੜ ਮਨਾ ਰਹੇ ਹਾਂ ਨਾਲ ਦੀਵਾਲੀ ਮਨਾ ਰਹੇ ਬੰਦੀ ਛੋੜ ਦਿਵਸ ਕੀ ਹੈਗਾ ਬੰਦੀ ਛੋੜ ਦਿਵਸ ਕੀ ਹੈਗਾ ਅੱਛਾ ਦੀਵਾਲੀ ਮਨਾ ਰਹੇ ਬਹੁਤ ਬਹੁਤ ਧੰਨਵਾਦ ਔਰ ਇਹ ਸੰਗਤ ਸਾਡੀ ਲੰਗਰ ਲੈ ਕੇ ਜਾ ਰਹੀ ਹੈ ਬੱਚੇ ਜੋ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਕਿਉਂ ਇਕੱਠੇ ਹੋਏ ਰਾਣੀ ਭੈਣ ਜੀ ਅੱਜ ਬੰਦੀ ਛੋੜ ਦਿਵਸ ਜਿਹੜਾ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗਵਾਲੀਅਰ ਦੇ ਕਿਲੇ ਤੋਂ 52 ਪਹਾੜੀ ਰਾਜਿਆਂ ਨੂੰ ਛੁਡਾ ਕੇ ਤੇ ਬੰਦੀ ਤੋਂ ਛੁਡਾਇਆ ਸੀ ਤੇ ਇਸ ਦਿਨ ਗੁਰੂ ਅੰਮ੍ਰਿਤਸਰ ਵਿਖੇ ਹਰਿਮੰਦਰ ਸਾਹਿਬ ਪਹੁੰਚੇ ਸਨ ਤੇ ਸਾਰੀਆਂ ਸੰਗਤਾਂ ਨੇ ਇਤਨੀ ਖੁਸ਼ੀ ਮਨਾਈ ਦੀਪਮਾਲਾ ਕੀਤੀ ਬਹੁਤ ਬਹੁਤ ਖੁਸ਼ੀਆਂ ਮਨਾਈਆਂ ਤੇ ਇਸ ਦਿਨ ਨੂੰ ਬੰਦੀ ਛੋੜ ਦਿਵਸ ਕਿਹਾ ਜਾਂਦਾ ਹੈ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਸਾਡੇ ਨਾਲ ਗੱਲ ਕਰਨ ਵਾਸਤੇ ਬਹੁਤ ਬਹੁਤ ਮਿਹਰਬਾਨੀ ਤੇ ਇਹ ਸੰਗਤਾਂ ਦਾ ਵਿਚਾਰ ਸੀ ਕਿ ਬੰਦੀ ਛੋੜ ਦਿਵਸ ਕਿਉਂ ਮਨਾਇਆ ਜਾਂਦਾ ਹੈ ਔਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਫਤਿਹ